ਆਹੋ ਹਾਂਜੀ ਕੋਈ ਲਗਾਤੇ ਨੇ ਬੰਦੇ ਤੇਰੇ ਮੇਰੇ ਨਾਲ ਬੰਦਾ ਧਿਆਨ ਵਾਰ ਆਖੇ ਤੇ ਰੱਖਦਾ ਨਹੀਂ ਆਣੇ ਨਾਲ ਅਨਵਰ ਰਾਸ਼ਨ ਤੇ ਨਾਲ ਮੇਰਾ ਤਾਂ ਮਾਮਾ ਹੈ ਉਹ ਵੀ ਰਾਸ਼ਨ ਤੇ ਜੋ ਮੁੰਡਾ ਵਾਲਾ ਨਹੀਂ ਆਣੇ ਹਾਂ ਪੂਰਾ ਮੁੰਡਾ ਵੀ ਨਾਲ ਹੀ ਆ भाजी मेरे को पहले अगले तुरे भी हाँ अपना दुकान से जा रहे काम है शाम को और 4 घंटे का